ਵੈਲਕਮ ਜੀ, ਆਏ ਹਾਂ ਜੀ ਅੱਜ ਅਸੀਂ ਚਿਕਨ ਕੋਟੇਜ ਨਿਊ ਕੈਸਲ। ਰਾਈਡਸ ਦੀ ਵਜ੍ਹਾ ਤੋਂ ਦੇਖੋ ਉਹਨਾਂ ਨੇ ਬੋਰਡ ਸ਼ੋਰਡ ਲਾ ਕੇ ਸਾਰਾ ਕੁਝ ਬੰਦ ਕੀਤਾ ਵਾ। ਅੱਜ ਹੈਗੀ ਆ ਜੀ ਸੈਚਰਡੇ ਨਾਈਟ, ਦੁਨੀਆ ਜਿਹੜੀ ਆ ਪੀਪ ਲਾ ਕੇ ਪਾਗਲ ਹੋਈ ਆ। ਇਹ ਥੋੜ੍ਹਾ ਜਿਹਾ ਨਜ਼ਾਰਾ ਕਰੋ, ਬਾਕੀ ਅੰਦਰ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ। ਲਓ ਜੀ ਖਾਣਾ ਰੈਡੀ ਹੈ, ਮਾਸ਼ਾਅੱਲਾ। ਡਰਿੰਕ ਕਿਹੜਾ ਦੇ, ਡਰਿੰਕ ਕਿਹੜਾ ਪੀਓਗੇ ਜੀ? ਆ ਗਿਆ ਜੀ, ਖਾਣੇ ਦਾ ਕਰਦੇ ਹਾਂ ਰਿਵਿਊ, ਚੈੱਕ ਕਰਦੇ ਹਾਂ ਕਿ ਬਰਗਰ ਦੇਖਣ ਨੂੰ ਤਾਂ ਬਹੁਤ ਜੂਸੀ ਲੱਗ ਰਿਹਾ ਵਾ, ਰਿਵਿਊ ਕਰਦੇ ਹਾਂ ਤੁਹਾਨੂੰ। ਬਿਸਮਿਲ੍ਲਾਹਿ ਰਹਿਮਾਨ ਰਹੀਮ। ਇਹਨਾਂ ਦਾ ਚਿਕਨ ਬਰਗਰ ਜਿਹੜਾ ਬਿਲਕੁਲ ਫਰੈਸ਼ ਹੈ, ਬੰਨ ਦੀ ਕੁਆਲਿਟੀ ਹੈ ਕਿਉਂਕਿ ਇਹਨਾਂ ਨੇ ਸਟੀਮਰ 'ਚ ਰੱਖਿਆ ਵਾ। ਜਿੰਨੇ ਵੀ ਚਿਕਨ ਸ਼ੌਪ ਵਾਲੇ ਬੰਦੇ ਆ ਇਹ ਬੰਨ ਵਾਰਮਰ ਦੇ ਵਿੱਚ ਬੰਨ ਰੱਖਣ ਦੇ ਨਾਲ ਬੰਨ ਸੌਫਟ ਰਹਿੰਦਾ, ਜਦੋਂ ਤੁਸੀਂ ਗ੍ਰਿਲ 'ਤੇ ਰੱਖ ਕੇ ਉਹਨੂੰ ਕਰਦੇ ਹੋ ਕ੍ਰਿਸਪੀ ਹੋ ਜਾਂਦਾ। ਵੈਰੀ ਨਾਈਸ ਫੂਡ ਹੈ, ਨਿਊ ਕੈਸਲ ਆਓ ਚਿਕਨ ਕੋਟੇਜ 'ਤੇ ਅਤੇ ਲਾਜ਼ਮੀ ਟਰਾਈ ਕਰੋ। ਰਾਸ਼ਦ ਭਾਈ ਆਉਣ ਹੈ ਕਿ ਨਹੀਂ? ਅਸਲਾਮ ਅਲੈਕਮ ਜੀ, ਅਸੀਂ ਅੱਜ ਆਏ ਹਾਂ ਜੀ ਰਾਸ਼ਦ ਭਾਈ ਦੇ ਕੋਲ ਨਿਊ ਕੈਸਲ, ਅਤੇ ਇਹਨਾਂ ਦੀ ਜ਼ੁਬਾਨੀ ਇਹਨਾਂ ਦਾ ਐਡਰੈਸ, ਸ਼ੌਪ, ਇਹਨਾਂ ਦੇ ਮੈਨਿਊ ਦੇ ਬਾਰੇ 'ਚ ਪੁੱਛਦੇ ਹਾਂ। ਇਹ ਬਹੁਤ ਫੇਮਸ ਸ਼ੌਪ ਹੈ, ਫਾਸਟ ਫੂਡ ਵੀ ਕਰਦੇ ਆ, ਗ੍ਰਿਲ ਵੀ ਕਰਦੇ ਆ। ਅਸਲਾਮ ਅਲੈਕਮ ਰਾਸ਼ਦ ਭਾਈ, ਕੀ ਹਾਲ ਚਾਲ ਹੈ? ਥੋੜ੍ਹਾ ਜਿਹਾ ਲਾਗੇ ਆ ਜਾਓ, ਹੋਰ ਸੁਣਾਓ ਕੀ ਹਾਲ ਚਾਲ ਹੈ? ਸ਼ੁਕਰ ਅਲਹਮਦੁਲਿਲਾਹ। ਪਾਕਿਸਤਾਨ ਕਿਹੜੀ ਜਗ੍ਹਾ ਤੋਂ? ਪਾਕਿਸਤਾਨ ਆਜ਼ਾਦ ਕਸ਼ਮੀਰ। ਆਜ਼ਾਦ ਕਸ਼ਮੀਰ ਤੋਂ, ਮਾਸ਼ਾਅੱਲਾ। ਅਸੀਂ ਅੱਜ ਆਏ ਹਾਂ, ਤੁਹਾਡਾ ਖਾਣਾ ਖਾਧਾ, ਮਾਸ਼ਾਅੱਲਾ ਐਵਰੀਥਿੰਗ ਇਜ਼ ਫਰੈਸ਼ ਐਂਡ ਨਾਈਸ। ਕੁਛ ਸਾਡੇ ਵਿਊਅਰਸ ਨੂੰ ਤੁਸੀਂ ਦੱਸੋ ਨਾ ਆਪਣੇ ਬਿਜ਼ਨਸ ਦੇ ਬਾਰੇ 'ਚ, ਕਿੱਥੇ ਆ ਤੁਸੀਂ ਬੈਠੇ? ਜੀ, ਅਸਾਂ ਨਿਊ ਕਾਸਲ ਪਾਉਣ ਟਾਈਮ ਜੀ ਜੀ ਐਡਰੈਸ ਹੈ ਸਾਡਾ, ਬਿਲਕੁਲ ਅਪੋਜ਼ਿਟ ਸਨ ਜੈਮਸਿਸ ਪਾਰਕ ਫੁੱਟਬਾਲ ਗਰਾਊਂਡ ਨੇ, ਬਿਲਕੁਲ ਸਾਹਮਣੇ ਅਸੀਂ ਜਨਾਬ ਲਾਸਟ 21 ਈਅਰ ਤੋਂ ਇੱਥੇ ਹੀ ਆ, ਮਾਸ਼ਾਅੱਲਾ। ਅਤੇ ਇਹ ਜਿਹੜੀਆਂ 4-5 ਬੈਸਟ ਚਿਕਨ ਕੱਟਣ ਦੀਆਂ ਸ਼ਾਪਸ ਹਨ ਉਹਨਾਂ 'ਚੋਂ ਇੱਕ ਹੈ ਜੀ। ਆਲ ਓਵਰ ਅਬਾਊਟ 90 ਸ਼ਾਪਸ ਹਨ ਚਿਕਨ ਕੱਟਣ ਦੀਆਂ, ਹਾਂਜੀ। ਇਹ ਪਹਿਲੀ 5 ਵਿੱਚ ਸ਼ਾਮਣੀ ਹੈ, ਉਸ ਵਿੱਚ ਅਸੀਂ ਫਲੈਕਚੁਏਟ ਹੋਣਾ ਹੈ, ਕਦੇ ਸੈਕੰਡ 'ਤੇ, ਕਦੇ ਫਸਟ 'ਤੇ, ਕਦੇ ਥਰਡ 'ਤੇ, ਲੇਕਿਨ ਇਹ ਹੈ ਕਿ ਹਮੇਸ਼ਾ ਪਹਿਲੇ 5 ਵਿੱਚ ਰਹੇ ਹਾਂ। ਸਾਡਾ ਐਵਰੀ ਸਿੰਗਲ ਡੇ ਫਰੈਸ਼ ਡਿਲੀਵਰੀ ਆਉਣੀ ਹੈ, ਐਵਰੀ ਸਿੰਗਲ ਡੇ ਹਰ ਚੀਜ਼ ਫਰੈਸ਼ ਬਣਾਉਣੀ ਆ, ਫਰੈਸ਼ ਆਉਣੀ ਹੈ। ਕੋਈ ਚੀਜ਼ ਅਸੀਂ ਬਾਹਰੋਂ ਇਸਤੇਮਾਲ ਨਾ ਕਰਦੇ, ਸਭ ਬ੍ਰਾਂਡਡ ਚਿਕਨ ਕੱਟਣ ਦੇ, ਆਪਣੀ ਰੈਸਿਪੀ, ਆਪਣੇ ਸੋਰਸਿਸ, ਆਪਣਾ ਮਟੀਰੀਅਲ ਉਹਨਾਂ ਨਾਲ ਆਉਣਾ, ਬੈਸਟ ਇਨ ਦਾ ਟਾਊਨ, ਬੈਸਟ ਇਨ ਦਾ ਟਾਊਨ। ਤੇ ਪੀਜ਼ਾ ਵਗੈਰਾ ਵੀ ਕਰਦੇ ਹੋ ਤੁਸੀਂ? ਜੀ ਨਹੀਂ, ਅਸੀਂ ਪੀਜ਼ਾ ਨਹੀਂ ਕਰਦੇ, ਅਸੀਂ ਸਰ ਗ੍ਰਿਲ ਚਿਕਨ
ਗ੍ਰਿਲ ਵਿੰਗਸ, ਗ੍ਰਿਲ ਸਟਫ ਤੇ ਫਰਾਈਡ ਚਿਕਨ ਚਿਕਨ ਕਰਦੇ ਹਾਂ। ਇਹਦੀ ਦੁਕਾਨ ਦੀ ਟਾਈਮਿੰਗ ਕੀ ਆ? ਓਪਨਿੰਗ ਤੱਕ ਸੁਬਾ 11 ਵਜੇ ਤੋਂ ਲੈ ਕੇ ਰਾਤੀ 1 ਵਜੇ ਤੱਕ। 11 ਤੋਂ ਲੈ ਕੇ 1 ਵਜੇ ਤੱਕ ਹੈ ਜੀ। ਨਿਊ ਕੈਸਲ ਆਓ ਤੁਸੀਂ ਜਦੋਂ ਵੀ ਕਿਸੇ ਨੂੰ ਏਅਰਪੋਰਟ ਛੱਡਣ ਆਓ। ਅਸੀਂ ਵੀ ਅੱਜ ਇੱਕ ਬੰਦੇ ਨੂੰ ਆਏ ਹਾਂ ਛੱਡਣ ਏਅਰਪੋਰਟ 'ਤੇ। ਮੋਸਟ ਵੈਲਕਮ, ਜਦੋਂ ਵੀ ਆਓ ਜਨਾਬ ਟਰਾਈ ਕਰੋ, ਤੁਸੀਂ ਆਓ, ਇਹਨਾਂ ਨੇ ਰੈਫਰੈਂਸ ਨਾਲ ਆਓ, ਤੁਹਾਡੀ ਜਨਾਬ ਲੁੱਕ ਆਫਟਰ ਕਰਾਂ ਜੀ। ਤੁਸੀਂ ਸਾਡੇ ਚੈਨਲ ਦੇ ਥਰੂ ਆਓ ਰਾਸ਼ਦ ਭਾਈ ਦੇ ਕੋਲ, ਉਹਨਾਂ ਨੂੰ ਦੱਸੋ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਆ, ਅਤੇ ਇਨਸ਼ਾਅੱਲਾ ਤੁਹਾਡੇ ਨਾਲ ਖਸੂਸੀ ਰਾਇਤ ਕਰਨਗੇ। ਇਹਨਾਂ ਦੇ ਕੋਲ ਗ੍ਰਿਲ ਸਟਫ ਹੈ ਜਿਹਦੇ 'ਚ ਦੇਸਾ ਵਿਦ ਰਾਈਸ ਚਿਪਸ ਦਾ ਵੀ ਆਪਸ਼ਨ ਹੈਗਾ ਵਾ। ਐਮ ਮੈਨਿਊ 'ਤੇ ਜ਼ਰਾ ਥੋੜ੍ਹਾ ਜਿਹਾ ਮਾਰਦੇ ਮੁੰਡਿਆ। ਬੜੀ ਮਿਹਰਬਾਨੀ ਜਨਾਬ, ਤੁਸੀਂ ਇਤਨੇ ਦੂਰੋਂ ਤਸ਼ਰੀਫ ਲਾਏ ਹੋ ਸਾਡੇ ਕੋਲ। ਕੋਈ ਮਤਲਬ ਆਪਣੇ ਕੋਈ ਇਲਾਕੇ ਦੀ ਕੋਈ ਗੱਲ, ਕੋਈ ਪੈਗਾਮ ਦੇਣਾ ਚਾਹ ਰਹੇ ਹੋ? ਪਾਕਿਸਤਾਨ ਵੀ ਇਹ ਵੀਡੀਓ ਤੁਹਾਡੀ ਚੱਲ ਰਹੀ ਹੈ ਜਨਾਬ। ਪਾਕਿਸਤਾਨ ਅਸਾਂ ਮੀਰਪੁਰ ਆਜ਼ਾਦ ਕਸ਼ਮੀਰ ਤੋਂ ਹਾਂ ਮਾਸ਼ਾਅੱਲਾ, ਅਤੇ ਇੱਕ ਚਿਕਨ ਕਾਟੇਜ ਉੱਥੇ ਵੀ ਹੈ ਮਾਸ਼ਾਅੱਲਾ। ਜੀ ਜੀ ਮੈਂ ਸੁਣਿਆ। ਅਤੇ ਪਾਕਿਸਤਾਨ ਵੀ ਵੈਸੇ 3-4 ਜੀ ਜੀ, ਅਤੇ ਓਵਰਆਲ ਅਬਰਾਡ ਵੀ ਹੈ ਕੋਈ 6-7 ਬ੍ਰਾਂਚਾਂ, ਦੁਬਈ ਹੈ, ਨਾਈਜੀਰੀਆ ਮੁਸਲਿਮ 3। ਇਹ ਤੁਹਾਡੀ ਇਨਵੋਲਵਮੈਂਟ ਹੈ ਉਹਦੇ 'ਚ? ਇਹਨੀ ਫਰੈਂਚਾਈਜ਼ ਹੈ। ਅੱਛਾ ਅੱਛਾ। ਅਸੀਂ ਸਾਡੇ ਕੋਲ ਇੱਕ ਹੀ ਹੈ ਅਤੇ ਇਨਸ਼ਾਅੱਲਾ ਬਹੁਤ ਜਲਦੀ ਅਸੀਂ ਦੂਸਰੀ ਖੋਲ੍ਹ ਰਹੇ ਹਾਂ। ਰਾਸ਼ਦ ਭਾਈ ਬੜਾ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ। ਇਨਸ਼ਾਅੱਲਾ ਵੀਵਰਸ, ਇਹ ਰਾਸ਼ਦ ਭਾਈ ਆ ਅਤੇ ਇਹਨਾਂ ਨੂੰ ਛੱਡਣਾ ਨਹੀਂ, ਇਹਨਾਂ ਨੂੰ ਮਿਲ ਕੇ ਜਾਣਾ। ਜਨਾਬ ਜਦੋਂ ਵੀ ਇਹਨਾਂ ਦੇ ਰੈਫਰੈਂਸ ਨਾਲ ਆਓ, ਤੁਸੀਂ ਆ ਕੇ ਦੱਸੋ ਕਿ ਅਸੀਂ ਭਾਈ ਦੇ ਰੈਫਰੈਂਸ ਨਾਲ ਆਏ ਹਾਂ। ਮੋਸਟ ਵੈਲਕਮ, ਤੁਹਾਡੀ ਜਨਾਬ ਇਤਨੀ ਖਿਦਮਤ ਹੋ ਸਕੀ ਅਸੀਂ ਕਰਾਂਗੇ। ਓਕੇ ਜਨਾਬ, ਅੱਲਾ ਹਾਫਿਜ਼। ਸਰ ਬਹੁਤ ਸ਼ੁਕਰੀਆ। ਸਾਡਾ ਚੱਲਾ ਜੀ ਮੋਰੋਕੋ ਫਿਰ, ਅਤੇ ਇਹ ਅਸੀਂ ਆ ਗਏ ਹਾਂ ਏਅਰਪੋਰਟ ਦੇ ਬਾਹਰ, ਕੀ ਕਹਿੰਦੇ ਉਹਨੂੰ, ਇੱਧਰ ਲਾ ਦਿੱਤਾ ਵਾ ਕਿਉਂਕਿ ਪਾਰਕਿੰਗ ਕੋਈ ਨਹੀਂ ਸੀ। ਅਤੇ ਬਾਕੀ ਫਿਰ ਫੀ ਮਾਨ ਲਾ, ਦੁਆਵਾਂ ਯਾਦ ਰੱਖੋ।